ਓਏ ਖੜ ਜਾ ਛੇਤੀ ਜਾਵਾਂਗੇ ਛੇਤੀ ਓਏ ਗੱਲ ਤੋੜ ਦੇਗਾ ਮੇਰਾ ਹੌੜੀ ਕਰਦਾ ਇਹਨੂੰ ਪੌੜਿਆ ਓਏ ਓਏ ਖੜ ਜਾ ਓਏ ਓਏ ਗਏ ਓਏ ਓਏ ਗਏ ਓਏ ਓਏ ਲੱਤ ਤਾਂ ਜੀ ਬਸ ਸ਼ੁਰੂ ਤੋਂ ਖੱਚਰ ਸੱਟ ਮਾਰ ਗਿਆ ਛੋਟੇ ਹੁੰਦੇ ਦੇ ਓਏ ਮਾਮੀ ਮੇਰੀ ਲੱਤ ਦੀ ਗੱਲ ਕਰਦੀ ਆ ਉਹ ਚੜ ਗਿਆ ਹੁਣ ਤਾਂ ਨਲੀਆਂ ਲੱਗ ਗਈਆਂ ਐ ਨੀ ਵੀ ਚੁੱਲ੍ਹੇ ਝੱਗ ਮਚਾ ਦਾ ਬੰਦਾ ਸੇਕਲੇ ਬਹਿ ਕੇ ਝਾਕੀ ਇੰਨਾ ਬੈਠੇ ਧੁੱਪ ਮਸ਼ਾ ਨਿਕਲਦੀ ਆ ਆ ਗਿਆ ਫੋਨ ਕਿੰਨਾ ਕੰਮਦਾ ਇਹ ਹੈਲੋ ਹਾਂ ਬੋਲ ਨਹੀਂ ਆਉਂਦਾ ਸ਼ੇਰਾ ਬੋਲਦਾ ਹਾਂ ਹੋਰ ਸੱਤ ਤਾਂ ਨਹੀਂ ਆਇਆ ਗਿਆ ਹਾਂ ਲਾਡੀ ਲਾਡੀ ਤਾਂ ਭੋਗ ਤੇ ਗਿਆ ਹੋਇਆ ਪੱਖੋਂ ਉਹ ਬਹੂ ਮਰ ਗਈ ਤੀ ਕਿਸੇ ਦੀ ਹਾਂ ਬੋਲ ਕਿਉਂ ਨਹੀਂ ਆਉਂਦਾ ਉਹਨੂੰ ਪੁੱਛਾਂ ਬੋਲ ਨਹੀਂ ਆਉਂਦਾ ਤੂੰ ਆ ਮਲਕੀਤ ਨੂੰ ਕਿੰਨੇ ਵਾਰ ਆਖਿਆ ਵੀ ਰਾਖ ਚੱਕ ਦਿਆ ਕਰ ਟਾਈਮ ਬੋਲਦੀ ਨਹੀਂ ਹਾਂ ਬੋਲਦੀ ਨਹੀਂ ਲੈ ਕੰਨ ਨਾ ਲਾ ਦੇ ਹੈ ਕੱਟ ਕੰਨ ਨਾ ਲਾ ਕੇ ਨਹੀਂ ਮੇਰੇ ਕੰਨ ਨਾ ਲਾ ਦੇ ਇਹਦਾ ਕਿਸੇ ਨੂੰ ਅਕਲ ਨਹੀਂ ਤੀ ਮੇਰੇ ਨਾਲ ਕਿਸੇ ਨੂੰ ਗੱਲ ਨਹੀਂ ਕਰਨੀ ਆਈ ਕਹਾਂ ਤੂੰ ਬੋਲਿਆ ਨਹੀਂ ਕੋਈ ਬੇ ਚੰਗਾ ਤੂੰ ਪਾਣੀ ਲੈ ਕੇ ਆ ਬੈ ਹੱਥ ਧੋ ਲੈ ਆ ਕੰਨ ਨਾ ਲਾ ਦੇ ਕਾਂਟੇ ਲਾ ਹਾਂ ਬੇ ਆ ਫੋਨ ਲਾ ਦੇ ਮੇਰੇ ਕੰਨ ਨਾਲ ਮੈਂ ਸੁਣਨਾ ਹੈਗਾ ਮੈਂ ਲਾ ਲਾਉ ਤੇ ਕੰਨ ਨਾਲ ਮੇਰੇ ਨਾਲ ਲਾ ਦੇ ਮੇਰੇ ਨਾਲ ਬੇ ਮੇਰੇ ਕੰਨ ਨਾਲ ਲਾ ਦੇ ਇਹਦਾ ਕੋਈ ਬੋਲਿਆ ਨਹੀਂ ਬੇ ਉਰੇ ਫੜਾ ਮੈਨੂੰ ਫੜਾ ਇੱਥੇ ਲਾ ਦੇ ਕੰਨ ਨਾਲ ਮੋਬਾਈਲ ਲਿਪੜ ਗਿਆ ਮੋਬਾਈਲ ਲਿਪੜ ਗਿਆ ਬੇ ਕੰਨ ਨਾਲ ਲਾ ਦੇ ਕਿਉਂ ਦਮਾ ਹੱਥ ਧੋਣੇ ਨੇ ਪਾਣੀ ਲੈ ਕੇ ਆ ਜਾ ਤੂੰ ਕੀ ਕਰਾਂ ਹੱਥ ਧੋਣੇ ਨੇ ਪਾਣੀ ਲੈ ਕੇ ਆ ਮੋਬਾਈਲ ਕੰਨ ਨਾਲ ਲਾ ਦੇ ਮੇਰੇ ਗਾਲ ਦੇ ਚਾਹ ਪੀਣੀ ਆ ਆਹੋ ਜੇ ਪਾਣੀ ਲਿਆ ਚਾਹ ਲਿਆਉਣਾ ਹਾਂ ਬੀਬੀ ਹਾਂ ਹਾਂ ਠੀਕ ਹੈ ਵਧੀਆ ਹਾਂ ਹਾਂ ਸਾਰੇ ਠੀਕ ਨਾ ਬੀਬੀ ਮੈਂ ਇੱਥੋਂ ਤਾਂ ਨਹੀਂ ਆਇਆ ਜਾਣਾਗਾ ਤੇ ਮੈਂ ਲਵੀ ਨੂੰ ਭੇਜ ਦੂੰਗੀ ਹਾਂ ਇਹਨੂੰ ਕਿੱਥੇ ਸਮਝ ਆਉਂਦੀ ਹੈ ਤੁਹਾਨੂੰ ਪਤਾ ਤਾਂ ਹੈ ਇਹਦਾ ਹਾਂ ਹਾਂ ਕੋਈ ਨਾ ਸਵੇਰੇ ਕੱਲ ਦੂੰਗੀ ਕੋਈ ਨਾ ਚਾਹ ਪੀ ਲੂ ਚੱਲ ਇਹ ਆਹੋ ਨਾ ਨਾ ਠੀਕ ਹੈ ਕੋਈ ਨਾ ਸਵੇਰੇ ਆਜੂ ਆਖੀ ਤੇ ਜਾਂਦੀ ਹੈ ਪਾ ਦੇ ਸਵੇਰੇ ਆਜੂ ਕੋਈ ਨਾ ਹਾਏ ਬੇ ਮਰ ਜਾਣਿਆ ਬਿਮਾਰੀ ਪੈਣਾ ਨਾ ਹੋਵੇ ਤਾਂ ਚਾਹ ਲੈ ਆਇਆ ਹੈ ਖੜ ਜਾ ਬੀਬੀ ਮੈਂ ਫੇਰ ਗੱਲ ਕਰਦੀ ਆ ਹੋਰ ਪਾਵਾਂ ਬਸ ਰਹਿਣ ਦੇ ਅੱਗ ਲੱਗੀ ਇਹਨੇ ਮਚਾਤਾ ਸੀ ਫੂਕਤਾ ਸੀ ਮੋਬਾਈਲ ਲਿਬੜ ਗਿਆ ਸਾਰਾ ਮੋਬਾਈਲ ਲਪੇੜਤਾ ਨਾ ਤੈਨੂੰ ਆਏ ਨਹੀਂ ਦੀਂਦਾ ਹੈਗਾ ਵੀ ਚਾਹ ਲਿਆਇਆ ਹੱਥ ਧੋਣ ਨੂੰ ਹੈ ਵੀ ਕਿਹਾ ਤਾਂ ਤੈਨੂੰ ਪਾਣੀ ਸੀ ਹੈ ਆ ਚੱਕ ਲੈ ਤੂੰ ਚਾਹ ਐਂ ਤਾਂ ਕਰੀ ਜਾਂਦੀ ਤੀ ਤੂੰ ਮੈਨੂੰ ਵੀ ਚਾਹ ਪੀਣੀ ਆ ਮੈਂ ਨਾਲ ਕੁਝ ਖਾਣਾ ਤੇਰਾ ਜੰਮਣ ਵਾਲਿਆਂ ਦਾ ਕਾਜ ਆ ਤੈਨੂੰ ਪਾਣੀ ਆਖਿਆ ਸੀ ਵੀ ਹੱਥ ਧੋਣੇ ਆ ਵੀ ਪੀਣ ਵਾਲਾ ਪਾਣੀ ਚੱਕ ਲਿਆ ਉੱਥੋਂ ਵੀ ਉਹਦੇ ਨਾਲ ਹੱਥ ਧੋ ਲੂੰਗੀ ਮੈਂ ਤਾਂ ਇੱਕ ਵਾਰੀ ਹੀ ਪੀਣਾ ਹੁੰਦਾ ਚਾਹ ਮੈਂ ਬਾਲੀ ਨਹੀਂ ਪੀਂਦਾ ਹੁੰਦਾ ਕੀ ਤੇਰੇ ਨਾਲ ਚੋ ਪੀ ਲੂ ਮੈਂ ਨਾ ਨਾ ਤੂੰ ਪੀ ਦਿਮਾਗ ਪਾਈ ਕਰ ਲੈ ਚੱਲ ਉੱਥੇ ਮੈਂ ਹੱਥ ਧੋਵਾਂ ਮਰ ਜਾਣਾ ਬੇ ਮੈਂ ਤਾਂ ਆਪੀ ਧੋ ਲੂ ਉੱਥੋਂ ਤੱਤਾ ਪਾਣੀ ਸੀ ਨਹੀਂ ਇੱਥੇ ਗਾਲ ਲੈਂਦੀ ਧੋ ਲੈਂਦੀ ਚੰਗਾ ਰੋਟੀਆਂ ਲਾ ਲਾ ਫਿਰ ਆ ਰੋਟੀਆਂ ਲਾਹੇਂਗੀ ਬੇ ਚੱਲ ਚੱਲ ਤੂੰ ਮੈਨੂੰ ਹੱਥ ਧੋਣ ਦੇ ਕੇਰਾ ਬੌਲੇ ਨੇ ਆਪਦੇ ਵਰਗਾ ਕਰ ਛੱਡਿਆ ਸਾਰੇ ਟੱਬਰ ਨੂੰ ਦੁਬਾਰੇ ਆ ਜਾਊਗਾ ਫੋਨ ਤਾਂ ਇਹਨੂੰ ਕਿਸੇ ਨੂੰ ਗੱਲ ਨਹੀਂ ਕਰਨੀ ਮੈਂ ਹੱਥ ਧੋ ਕੇ ਆਪੇ ਕਰਦੀ ਆ ਗੱਲ ਤੂੰ ਲਾਏਗਾ ਲੱਲਰ ਇੱਥੇ ਮੂਹਰੋਂ ਨਹੀਂ ਬੋਲਿਆ ਕੋਈ ਚੱਜ ਨਾਲ ਗੱਲ ਵੀ ਨਹੀਂ ਕਰਨ ਦਿੱਤੀ ਮੇਰੀ ਮਾਂ ਨਾਲ ਹੈ ਉਰੇ ਫੜਾ ਇੱਧਰ ਫੋਨ ਮੈਂ ਲਾਵਾਂ ਪਾਣੀ ਦਿੱਤਾ ਕਰਦੀਆਂ ਆ ਫੋਨ ਫੜਾ ਮੈਨੂੰ ਹੈ ਬੇ ਫੋਨ ਫੜਾ ਦੇ ਆਹ ਫੜਾ ਦੇ ਤੋਵੇਂਗੀ ਇਹਨੂੰ ਲਪੇੜਤਾ ਪਹਿਲਾਂ ਤਾਂ ਹੁਣ ਮੈਨੂੰ ਇਹਨੂੰ ਗਾਲ ਦਾ ਅੱਗ ਲਾਉਣਾ ਲਾਉਣਾ ਨਹੀਂ ਆਉਂਦਾ ਹੁਣ ਲਵੀ ਪਤਾ ਨਹੀਂ ਕਿੱਥੇ ਗਿਆਗਾ ਖੇਤ ਵਗ ਜਾ ਮੈਂ ਬੇ ਬਸ ਰਹਿਣ ਦੇ ਹੈ ਆ ਫੋਨ ਕਹਿੰਦੇ ਸੀ ਫੋਨ ਕਿਵੇਂ ਲਾਵਾਂ ਹੁਣ ਮੈਂ ਮੇਰੀ ਮਾਂ ਨੂੰ ਇਹਦਾ ਜਦੋਂ ਬੋਲਦੀ ਨਹੀਂ ਕੋਈ ਇਹਦੇ ਗੱਲ ਕਰਿਆ ਫਾਇਦਾ ਹੀ ਨਹੀਂ ਜਦੋਂ ਕੋਈ ਬੋਲਿਆ ਨਹੀਂ ਮੂਹਰੋਂ ਫਾਇਦਾ ਨਹੀਂ ਹੈਗਾ ਫਿਰ ਹੁਣ ਲਵੀ ਦਾ ਨਹੀਂ ਪਤਾ ਕਿੱਥੇ ਆ ਹੁਣ ਕਦੋਂ ਆਊਗਾ ਲੈ ਦੱਸ ਕੋਈ ਜ਼ਰੂਰੀ ਗੱਲ ਵੀ ਕਰਨੀ ਹੁੰਦੀ ਹੈ ਬੇ ਬੋਲਦਾ ਤਾਂ ਬਥੇਰਾ ਅੱਗ ਲਾਉਣਾ ਤੈਨੂੰ ਕਿਹੜਾ ਸੁਣਦਾ ਹੈਗਾ ਤਾਂ ਉਹੀ ਬੋਲੇ ਦਾ ਬੋਲਾ ਰਹਿ ਗਿਆ ਉਹ ਜਿਹਾ ਸਾਨੂੰ ਬਣਾਤਾ ਜਾਏ ਖਣੇ ਦਾ ਹੁਣ ਪਤਾ ਨਹੀਂ ਕਦੋਂ ਆਊ ਲਵੀ ਕਦੋਂ ਮੈਂ ਆਪਦੀ ਮਾਂ ਨਾਲ ਗੱਲ ਕਰੂੰ ਇੱਧਰ ਕਿਹੜਾ ਮਰ ਗਿਆ ਕੀ ਹੋ ਗਿਆ ਇੱਧਰ ਕਿਵੇਂ ਪਾਇਆ ਕਸਮਾਨ ਬੇ ਇਹ ਕਿਹੜਾ ਅੱਜ ਦਾ ਕੰਮ ਹੈ ਇਹ ਤਾਂ ਰੋਜ਼ ਦੀ ਕੰਮ ਹੈਗਾ ਤੂੰ ਤਾਂ ਕਹਾਂ ਨਵਾਂ ਦੇਖਦਾਂਗਾ ਉਹ ਦੇਖ ਲੈ ਬੋਲੇ ਦਾ ਕੰਮ ਆਖੇ ਉਹਨੇ ਤਾਂ ਪਾਣੀ ਮੰਗਾਇਆ ਤੀ ਹੱਥ ਧੋਣ ਨੂੰ ਚਾਹ ਨਾਲ ਹੱਥ ਧਵਾਤੇ ਉਹਦੇ ਹੋਰ ਵਿਚਾਰੀ ਦੇ ਹੱਥ ਫੂਕਤੇ ਉਹ ਤਾਂ ਬੌਲਾ ਹੈਗਾ ਹੈਗਾ ਅੱਧਿਆ ਬੌਲੇ ਤਾਂ ਤੁਸੀਂ ਹੋ ਤੁਸੀਂ ਉਹਨੂੰ ਕਿਉਂ ਕਹਿਣੀ ਉਹ ਕੰਮ ਨੂੰ ਵੀ ਮੈਂ ਕੀ ਕਰਾਂ ਉਸੇ ਨੂੰ ਨਹੀਂ ਸਮਝਾਉਂਦੀ ਬਥੇਰਾ ਸਮਝਾਉਣੀ ਆ ਵੀ ਤੂੰ ਆਪੇ ਕੰਮ ਕਰ ਲਿਆ ਕਰ ਉਹਨੂੰ ਨਾ ਕਿਹਾ ਕਰ ਉਹ ਕਿਹੜਾ ਸੁਣਦੀ ਹੈਗੀ ਕਿਸੇ ਦੀ ਹੁਣ ਹੱਥ ਫੁਕਾ ਕੇ ਬਹਿਗੀ ਦੱਸ ਸਬਰ ਆ ਗਿਆ ਆਪੇ ਉੱਠ ਕੇ ਹੱਥ ਧੋ ਲੈਂਦੀ ਆਪਦੇ ਮੈਂ ਤੈਨੂੰ ਐਂ ਕਹਿਣਾ ਹਾਂ ਕੁੜੀ ਨਾਲ ਤਾਂ ਨਹੀਂ ਗੱਲ ਹੋਈ ਕੋਈ ਮੇਰੀ ਕਿਤੇ ਕਿਹੜੇ ਮੂੰਹ ਨਾਲ ਗੱਲ ਕਰਾਂ ਆਖੇ ਗੱਲ ਨਹੀਂ ਹੋਈ ਕੋਈ
गल करने जोगरे छड्डिया तुसी ने होर जलूस बड़ा निकल गया मेरे साल दी तरीक ते तरीक पेगी ना तरीक ते तरीक ता पेगी जेड़ा हा जलूस कड्या ए भी तरीक करके निकलया होगा ओ चल कोई ना मैं ता फिर भी शराबी बज गया औखा दा सोडा हो गया सानू पता है किन्नी खरियां खोटियां सुनाईयां ने कुड़ी ने केड़े मुंह नाल आए असी उत्थों चल कोई ना फिर ओता होना है ना गलती अपनी सीगी ता करके जलूस जा निकल गया उथे अगले ने ता फिर कहनी आ चल मेरी गल सुन ओ ता बड़ी है ओ भी बौली हुई पई है बौले नाल मेरे ता ज्यादा जेड़ा काम करना है मैं तेनू ए कहंदी थी विजय शहर देख सांगांगे की कहनी है तू मैं ए कहंदी थी विजय शहर जाएंगा ना माइयां देके आउणियां ने गियां कुड़ी लवे समान ले ही मैं ले आऊं समान कोई ना चीरा लाई आ जा टेक ओए टेक जा गया ने टेक जा तू टेक जा मेरा सड़ा किथे लाएगा आरा तू लकड़ा काम आउण गियां लकड़ा वड्डांगे लकड़ा नू मेरा सड़ा मुंडे दी सटी आ गई तू आए कर तेन मैं आरे ते सटे आरे ते कर ली चो पूरा शहर जावे कोट दवा के लेगा मैं कोट नू मेरा सड़ा जज लगे है कोट पा के जाएगा किथे दिमाग च बैठा ली समान लिया समान ता मैं ले आना तू उधर बाग जा तेरे गल ते धर दू चीरा तेन मैं गल दसती मैं ता जानी आगी दो चार नाले दो फटे कट के आजा हां आजा मैं बनाउणा गिट्टियां तेरिया मेरे सड़ दा बिल्ले हुंदा पता नहीं कित्थों कट के नीरे वाले चो बूटे आता देख मैं बरात चढ़न वाले पालू है अपने मिस्त्री जी ब्याह केड़ा रोज रोज करा बंदे ने है ना चल अपना हा जिहड़ा सूट बनदे ने केरा ले जा आपां भाई मुड़ के कहिंदे नहीं गे इही गल हुंदी आ हुण मेरी गल सुन तू नंगे गल थोड़ पैसे लाने मूली खाएगा खानी है मूली तू पैसे दो पैसे की कहना है मारी जा मथा सलाद खाना है पैसे लाना पैसे कोई कहता छोटा दे है नहीं अंदर बैठेगा अंदर बैठागा हो पैसे लाऊंगा दो पांच लीटर तेल मचाया मैं की कहना तेल मचाया देने ते पांच छह लीटर पैसे लाना आया ब्याह ले जाएगा सानू ब्याह चलेगा पैसे दे पैसे वो ना कर तू करना तेरी गड्डी किथे है गड्डी ता है कि इथे होनी दे उदा है हां गड्डी दे हूं अच्छा खेत चलिए पैसे लेने आया
ਨਵੀਂ ਲੈ ਜਾ ਟਾ ਇਹਦੇ ਨਾਲ ਬੱਟੇ ਬਟਾਲਾ ਬੱਟਾ ਬੱਟੇ ਬਟਾਲੀ ਤੂੰ ਮੈਂ ਪੈਸੇ ਦਿਓ ਮੈਨੂੰ ਹੈ ਪੈਸੇ ਦਿਓ ਉਧਰ ਜਾ ਕੇ ਲਿਆ ਕੇ ਤੂੰ ਉੱਚੀ ਨਹੀਂ ਬੋਲਦਾ ਇੱਕ ਤਾਂ ਉੱਚਾ ਬੋਲੀ ਜਾਂਦਾ ਪੈਸੇ ਲੈਣਾ ਆ ਪੈਸੇ ਦਿਓ ਵੀ ਦੇਣਾ ਲੈ ਕੇ ਗਿਆ ਸੀ ਮੈਂ ਤਾਰ ਚੁੰਮੇਗਾ ਇਸ ਵੇਲੇ ਨਹੀਂ ਮਿਲਣੀ ਪੈਸੇ ਇਸ ਵੇਲੇ ਨਹੀਂ ਮਿਲਣੀ ਉਹ ਮੈਨੂੰ ਦੱਸ ਕਿਵੇਂ ਆ ਬਾਬਾ ਹੋਰ ਤਾਂ ਪੈਸੇ ਲੈਣਾ ਆ ਭਾਈ ਹਾਂ ਠੀਕ ਹੋ ਤੁਸੀਂ ਹਾਂ ਠੀਕ ਆ ਬਾਬਾ ਹਾਂ ਪੈਸੇ ਲੈਣਾ ਆ ਮੈਂ ਦੋ ਗੇੜੇ ਲਾਏ ਤੇ ਰੇੜੇ ਦੇ ਬਾਬਾ ਕਹਿੰਦਾ ਤਾਰ ਚੁੰਮਾਂਗੇ ਦੁਪਹਿਰੇ ਨਹੀਂ ਮਿਲਦੀ ਮੈਂ ਸਰ ਬਾਬਾ ਫਿਰ ਮੈਂ ਲਾਡੀ ਨੂੰ ਭੇਜ ਦੂੰਗੀ ਹਾਂ ਲਾਡੀ ਨੂੰ ਭੇਜ ਦਿਓ ਫਿਰ ਆਏ ਕਰ ਲਿਓ ਹਾਂ ਉਹ ਤਾਂ ਆਪਾਂ ਜਾਵਾਂਗੇ ਵੀ ਵਿਆਹ ਆ ਜਾ ਉੱਤੇ ਕਰ ਲਾਂਗੇ ਜੇ ਲੋੜ ਆ ਜੇ ਲੋੜ ਆ ਪਹਿਲਾਂ ਫਿਰ ਪਹੁੰਚਾ ਦਾਂਗੇ ਲਾਡੀ ਕੋਲ ਨੂੰ ਭੇਜ ਦੂੰਗੀ ਮੈਂ ਦੇਖ ਲਓ ਫਿਰ ਤਾਂ ਦਵਾ ਦੇ ਲੋੜ ਆ ਮੈਂ ਤਾਂ ਦਵਾ ਦੇ ਵੀ ਲੈ ਆਉਂਗਾ ਜਿੱਥੇ ਵੀ ਜਾਣਾ ਹੋਇਆ ਮੂਲੀ ਖਾ ਲੇਗਾ ਚੱਲ ਕੋਈ ਨਾ ਬਾਬਾ ਮੈਂ ਲਾਡੀ ਨੂੰ ਘੱਲ ਦੂੰਗੀ ਤੈਨੂੰ ਲੋੜ ਹੋ ਪੈਸਿਆਂ ਦੀ ਲਾਡੀ ਨੂੰ ਘੱਲ ਦਿਓ ਤੇ ਹੋਰ ਬਾਬਾ ਚਾਹ ਪਾਣੀ ਨਾ ਬਸ ਜੀ ਚਾਹ ਤਾਂ ਨਹੀਂ ਪੀਣੀ ਚੱਲ ਕੋਈ ਨਾ ਬਾਪੂ ਮੈਂ ਲਾ ਦੂੰ ਸੁਨੇਹਾ ਲਾਡੀ ਕੋਲੇ ਲਾ ਦੂੰਗੀ ਮੈਂ ਲਾ ਦੇ ਭਾਈ ਸੁਨੇਹਾ ਮੈਂ ਤਾਂ ਪੈਸੇ ਲੈਣੇ ਨੇ ਬਸ ਉਹ ਪੈਸੇ ਮੈਨੂੰ ਮਿਲ ਜਾਣ ਕੋਈ ਨਾ ਤੈਨੂੰ ਪਹੁੰਚਾ ਦਾਂਗੇ ਲੈ ਮੂਲੀ ਖਾ ਲੈ ਮੂਲੀ ਮੂਲੀ ਖਾ ਲੈ ਜਾਨੇ ਚੰਗਾ ਮੈਂ ਤਾਂ ਡੰਡ ਲਾਉਂ ਉਹ ਮੈਂ ਤੈਨੂੰ ਕਹਿੰਦਾ ਸੀ ਬੂਟਾ ਤੂੰ ਇਕੱਲੇ ਹੀ ਵਗ ਜੀ ਅੰਦਰ ਉਹ ਨਹੀਂ ਕੁਛ ਨਹੀਂ ਕਹਿੰਦੇ ਤੈਨੂੰ ਬਾਵਲਾ ਹੂ ਭਾਈ ਉਹ ਤਾਂ ਕੰਨ ਖਾ ਲੂ ਮੇਰੇ ਉਹਦਾ ਫੇਰ ਨਹੀਂ ਪਤਾ ਬੈੜਕਾ ਖੋਲ ਲੈ ਵੀ ਬਾਵਲਾ ਆ ਗਿਆ ਖੁਰੀਆਂ ਲਾਉਣ ਵਾਲਾ ਉਹ ਕੁਛ ਨਹੀਂ ਕਹਿੰਦੇ ਮੈਂ ਤੇਰੇ ਨਾਲ ਨਾਲ ਤਾਂ ਤੂੰ ਕੀ ਕਰੇਂਗਾ ਜਦੋਂ ਗਲ ਦੱਬ ਲਿਆ ਤਾਂ ਗਲ ਤੇ ਬੈਠੂ ਬੋਲ ਮਾਰ ਕੇ ਪਸ ਲੈ ਭਾਈ ਮੈਂ ਤਾਂ ਜਾਂਦਾ ਨਹੀਂ ਅੰਦਰ ਮਾਮੀ ਗੇਟ ਖੋਲਿਓ ਮੈਨੂੰ ਕਹਿ ਮਾਮਾ ਹੈਗਾ ਕਰੇ ਓਏ ਖੜ ਜਾ ਗੇਟ ਤਾਂ ਖੋਲ ਦੇਣ ਦੇ ਫਿਰ ਤਾਂ ਮੈਂ ਹੋਰੀ ਖੜ ਜੀ ਸਤਿ ਸ੍ਰੀ ਅਕਾਲ ਮਾਮੀ ਸਤਿ ਸ੍ਰੀ ਅਕਾਲ ਹੋ ਠੀਕ ਹੈ ਹਾਂ ਮਾਮੇ ਹੋਰੀ ਹੈਗੇ ਕਰੇ ਨਾ ਉਹ ਤਾਂ ਘਰੇ ਨਹੀਂ ਹੈਗੇ ਬਾਰੀ ਕਿਉਂ ਹੋਏ ਨੇ ਐਨੀ ਓਏ ਓਏ ਨਹੀਂ ਖਾਂਦਾ ਤੈਨੂੰ ਕੋਈ ਸਤਿ ਸ੍ਰੀ ਅਕਾਲ ਭੈਣ ਜੀ ਸਤਿ ਸ੍ਰੀ ਅਕਾਲ ਚੱਲ ਸ਼ੁਕਰ ਲੱਤ ਤਾਂ ਜੀ ਬਸ ਸ਼ੁਰੂ ਤੋਂ ਉਹ ਖੱਚਰ ਸੱਟ ਮਾਰ ਗਿਆ ਛੋਟੇ ਹੁੰਦੇ ਦੇ ਓਏ ਮਾਮੀ ਮੇਰੀ ਲੱਤ ਦੀ ਗੱਲ ਕਰਦੀ ਆ ਅੱਛਾ ਬੂਟਾ ਆ ਗਿਆ ਸਤਿ ਸ੍ਰੀ ਅਕਾਲ ਠੀਕ ਆ ਬੁੱਤਾ ਹਾਂ ਮਾਮੀ ਸਤਿ ਸ੍ਰੀ ਅਕਾਲ ਭੈਣ ਜੀ ਸਤਿ ਸ੍ਰੀ ਅਕਾਲ ਚੱਲ ਤੁਸੀਂ ਬੈਠੋ ਮੈਂ ਚਾਹ ਕਰਕੇ ਜੇ ਪਾਣੀ ਲਿਆ ਦੇਣਾ ਪਹਿਲਾਂ ਮੈਂ ਪਾਣੀ ਨਹੀਂ ਪੀਣਾ ਮਾਮੀ ਗੁੜਜਲੀ ਬਣਾ ਲਿਓ ਜੀ ਆਦਾ ਨਾ ਪਾਇਓ ਗਰਮੈਸ਼ ਜੀ ਹੋ ਜਾਂਦਾ ਹੈ ਜਿਆ ਕਰ ਯਾਰ ਹੋਰ ਬੁੱਟੇ ਤੇਰੀ ਲੱਤ ਠੀਕ ਆ ਹਾਂ ਮਾਮੀ ਹੁਣ ਤਾਂ ਠੀਕ ਠਾਕ ਆ ਤੇ ਤੇਰੇ ਬੇਬੇ ਸਾਰੇ ਠੀਕ ਮੇਰੀ ਗੱਲ ਸੁਣ ਬਾਈ ਗਰਮ ਦਿਨੇ ਗੱਲ ਕਰ ਲੈ ਜੇ ਬਵਲਾ ਆ ਗਿਆ ਗਲ ਤੇ ਬੈਠੂ ਹਾਂ ਮੈਨੂੰ ਡਰ ਲੱਗੀ ਜਾਂਦਾ ਮੈਂ ਕਰਦਾ ਗੱਲ ਚ ਜਾਣਾ ਆਪਾਂ ਨੂੰ ਕੰਮ ਫਿਰ ਮਾਮੀ ਮਾਮੇ ਹੋਰੀ ਕਿੱਥੇ ਗਏ ਹੋਏ ਨੇ ਉਹ ਤਾਂ ਖੇਤ ਬੰਨੇ ਗਏ ਹੋਣਗੇ ਅੱਛਾ ਤੇ ਮੈਂ ਤਾਂ ਦੇਖ ਆਏ ਗੱਲ ਕਰਦਾ ਸੀ ਤੁਹਾਡੇ ਨਾਲ ਹੁਣ ਹਾਂ ਦੱਸ ਮੈਂ ਚੱਲ ਜਿਹੜੀ ਗੱਲ ਪਹਿਲਾਂ ਹੋ ਗਈ ਉਹ ਤਾਂ ਚਲੋ ਹੁਣ ਛੱਡੋ ਉਹਦਾ ਗੁੱਸਾ ਨਾ ਕਰਿਓ ਤੁਸੀਂ ਚੱਲ ਹੋ ਜਾ ਭਾਈ ਹੋਰ ਚਲੋ ਤਾਂ ਜੀ ਖਾਦੀ ਪੀਤੀ ਜਿਹੜੀ ਗੱਲ ਹੋਊਗੀ ਬਸ ਪਿਓ ਘਰੇ ਹੈ ਨੀ ਮੁੰਡਾ ਹੈਗਾ ਗੱਲ ਇੱਕੋ ਹੀ ਦੇਖ ਮਾਮੀ ਅਸੀਂ ਤਾਂ ਆਇਆ ਆ ਤੇ ਪਤਾ ਕੀ ਗੱਲ ਆ ਦੇਖ ਪਹਿਲਾਂ ਤਾਂ ਜਿਹੜੀ ਗੱਲ ਹੋਣੀ ਤੀ ਹੋ ਗਈ ਠੀਕ ਆ ਹੁਣ ਨਾ ਮਾਮੀ ਬਣ ਕੇ ਜਲੂ ਜਾ ਕੱਢਿਓ ਵਿਆਹ ਚ ਮੇਰੇ ਮੇਰੇ ਸਾਰੇ ਤਾਕੜੇ ਯਾਰ ਦੋਸਤ ਹੀ ਆਉਣਗੇ ਵਿਆਹ ਹੋਰ ਭਾਈ ਅਗਲਾ ਕੋ ਮਾਮੇ ਕਹੇ ਜਨੇ ਇਹਨਾਂ ਦੇ ਅਲੇ ਕੁੜੀ ਵਾਲਾ ਕੀ ਹੋਊਗਾ ਇੱਕ ਤਾਂ ਇਹਨਾਂ ਦੇ ਕੱਪੜਾ ਲੀੜਾ ਚੱਜ ਦਾ ਠੀਕ ਆ ਚਾਹੇ ਮੈਂ ਮੇਥੋਂ ਲੈ ਲਓ ਪੈਸੇ ਮੈਂ ਦੇ ਜਾਣਾ ਪੈਸੇ ਨਾ ਨਾ ਬੂਟੇ ਅਸੀਂ ਤਾਂ ਇੱਥੋਂ ਪੈਸੇ ਲੈਂਦੇ ਭਲਾ ਸੋਹਣੇ ਲੱਗਦੇ ਆ ਕੱਪੜਾ ਲੀੜਾ ਤਾਂ ਇਹਨਾਂ ਦਾ ਟਰੰਕ ਭਰੇ ਪਏ ਨੇ ਪਾਉਂਦੇ ਨਹੀਂ ਗਾਲਦੇ ਨਹੀਂ ਹੈਗੇ ਅੱਗ ਲਾਉਣੇ ਆਹ ਦੇਖ ਲੈ ਕੀ ਬਣਿਆ ਬੈਠਾ ਬੰਦਰ ਜਿਹਾ ਦੇਖ ਲੈ ਐਨੇ ਲੀੜੇ ਨੇ ਦੇਖ ਲੈ ਆਪਦੇ ਪਾਪੇ ਵਾਲਾ ਪਾਈ ਬੈਠਾ ਕੀ ਸਮਝਾਈਏ ਹੁਣ ਲੈ ਦੱਸ ਭਾਈ ਜਿਹੇ ਜੀ ਮਾਏ ਹੋਏ ਜੇ ਜਾਏ ਕਹਿੰਦੇ ਇੱਕ ਮਾਮੀ ਸਾਡਾ ਇੱਕ ਸਾਡੀ ਗੱਲ ਹੋਰ ਐਦ ਕੀ ਭਾਈ ਅਸੀਂ ਕੱਪੜਾ ਲੀੜਾ ਨਹੀਂ ਦਿੰਦੇ ਵਿਆਹ ਚ ਅਸੀਂ ਤਾਂ ਪੈਸਾ ਤੈਨੂੰ ਮਿਲਿਆ ਔਖਾ ਔਖਾ ਕੁੜੀ ਵਾਲਿਆਂ ਨਾਲ ਅੱਛਾ ਠੀਕ ਆ ਨਾ ਅਸੀਂ ਇਧਰੋਂ ਕਿਸੇ ਸਕੀਰੀ ਨੂੰ ਦਈਏ ਨਾ ਉਹ ਕਿਸੇ ਸਕੀਰੀ ਨੂੰ ਉਹ ਭਾਈ ਐ ਹੋ ਗਈ ਗੱਲ ਮਾਇਆ ਵਿਚੋਲਾ ਵਿੱਚ ਹਾਂ ਭਾਈ ਉਹ ਫਿਰ ਆਏ ਆ ਜਦੋਂ ਵਿਆਹ ਸਾਦੀ ਜਾਪੜਾ ਕੱਪੜਾ ਲੀੜਾ ਦਿੰਨਿਆ ਕਿਸੇ ਨੂੰ ਆਪਾਂ ਤਾਂ ਆਪਦੇ ਵੱਲੋਂ ਪੂਰਾ ਜ਼ੋਰ ਲਾ ਕੇ ਦਿੰਨਿਆ ਹਜ਼ਾਰ ਦਾ ਦੇ ਤਾਂ ਕਿਸੇ ਨੂੰ 2000 ਦਾ ਦੇ ਤਾਂ 2500 ਤੱਕ ਵੀ ਸੂਟ ਗਏ ਨੇ ਹਾਂ ਦਿੰਨੇ ਹੈ 3000 ਦਾ ਹੋ ਗਿਆ ਅਗਲੇ ਨੱਕ ਟਾਹਾਂ ਨਹੀਂ ਆਉਂਦਾ ਅਗਲਾ ਮੋੜਦਾ ਫਿਰਦਾ ਲੀਰਾਂ ਉੱਧਰ ਦੀ ਉੱਧਰ ਤੁਰੀਆਂ ਫਿਰਦੀਆਂ ਨੇ ਫਿਰ ਉਹ ਗੱਲ ਹੈ ਵੀ ਅਗਲਾ ਦੁਕਾਨਦਾਰ ਕਹੂਗਾ ਵੀ ਮੈਂ ਤਾਂ ਹੁਣ ਚੰਗਾ ਬਣਾ ਕੇ ਤਾਂ ਮਗਰੋਂ ਮਾੜਾ ਦੇ ਦਿੰਦਾ ਮੈਂ ਦੱਸਤਾ ਹੀ ਗੱਲ ਵੀ ਤੂੰ ਵਿਚੋਲਾ ਮੈਂ ਦੱਸਤਾ ਤੂੰ ਹੁਣ ਉਹ ਨਾ ਕਰ ਹਾਂ ਪੈਸਿਆਂ ਦਾ ਕਰਨਾ ਭਾਈ ਇਸ ਤਾਂ ਪੈਸੇ ਦੇ ਦਾਂਗੇ ਨਾ ਨਾ ਮੰਮੀ ਇਸ ਤਾਂ ਪੈਸਿਆਂ ਦੀ ਨਿਮੇੜਾਂਗੇ ਉੱਕਾ ਬੁੱਕਾ ਭਾਈ ਕੱਪੜਾ ਲੀੜਾ ਦੇਖ ਗੁੱਸਾ ਨਾ ਤੁਸੀਂ ਕਰਿਓ ਇਹ ਮੇਰੀ ਮੰਮੀ ਨੇ ਕਹਿ ਕੇ ਭੇਜਿਆ ਮੈਨੂੰ ਆਹੋ ਸਾਨੂੰ ਕਾਹਦਾ ਗੁੱਸਾ ਹੈ ਤੇ ਇੱਕ ਮੈਂ ਤੁਹਾਨੂੰ ਹੋਰ ਕਹਿਣਾ ਇੱਕ ਭਾਈ ਤੁਸੀਂ ਜਾਗੋ ਵਾਲੇ ਦਿਨ ਹੀ ਆਇਓ ਮੰਮੀ ਪਹਿਲਾਂ ਨਾ ਬਾਲੇ ਦਿਨ ਪਹਿਲਾਂ ਨਾ ਆਇਓ ਦੇਖ ਪਹਿਲਾਂ ਉਹ ਹੋ ਗਿਆ ਆਪਣਾ ਮੈਂ ਭੈਣ ਜੀ ਮੇਰੀ ਗੱਲ ਸੁਣਾਉਂਦਾ ਤੁਸੀਂ ਸਾਰੀ ਸਿਆਣੇ ਹੋ ਮੇਰੇ ਨਾਲ ਤਾਂ ਮੈਂ ਤੁਹਾਨੂੰ ਐਂ ਕਹਿੰਦਾ ਵੀ ਜਾਗੋ ਵਾਲੇ ਦਿਨ ਤੁਸੀਂ ਟਾਈਮ ਰਹਿੰਦੇ ਆ ਜਿਓ ਟਾਈਮ ਰਹਿੰਦੀ ਵਾਪਸ ਵਗ ਜਿਓ ਕਿਉਂਕਿ ਐਂ ਹੁੰਦਾ ਵੀ ਤੜਕੇ ਭਾਈ ਆਨੰਦ ਕਾਰਜ ਹੋਣਗੇ ਸੁਨੇਹਾ ਤੜਕੇ ਫਿਰ
ਪਿਆ ਨਹੀਂ ਨਾ ਜਾਂਦਾ ਰਾਤ ਨੂੰ ਨੱਚ ਟੱਪ ਹੋ ਜਾਂਦੀ ਹੈ ਕੁਛ ਆਪਣੇ ਵਾਲੇ ਹਾਏ ਇਹੋ ਜਿਹੇ ਨੇ ਇਹਨੇ ਤੇ ਪੈਣਾ ਨਹੀਂ ਇਹ ਤਾਂ ਡੀਜ਼ਲ ਦਾ ਗਲ ਫੜੂ ਆਪਣੇ ਨਾਲ ਤਾਂ ਉਹ ਤਾਂ ਪਹਿਲਾ ਵਿਆਹ 2-4 ਦਿਨ ਲਾ ਕੇ ਆਵਾਂਗੇ ਹੈ ਨੱਚ ਕੇ ਆਵਾਂਗੇ ਉਹ ਤਾਂ ਕੋਈ ਨਾ ਮੰਮੀ ਇੱਕ ਮੇਰੀ ਗੱਲ ਸੁਣੋ ਇੱਕ ਆਪਣੇ ਚ ਹੋਣਗੇ ਜੇ 2-4 ਦਿਨ ਲਾਉਣੇ ਨੇ ਮੰਮੀ ਆਪਾਂ ਨਹੀਂ ਆਂਦੇ ਇਹਨਾਂ ਦੇ ਵਿਆਹ ਓਏ ਖੜ ਜਾ ਯਾਰ ਇੱਕ ਵਿਆਹ 'ਚ ਆਪਣੇ ਦਾਰੂ ਨਹੀਂ ਹੈਗੀ ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤੀ ਗੱਲ ਕਿਤੇ ਉੱਥੇ ਮਾਮੇ ਉਰੇ ਲੜੀ ਜਾਣ ਦਾਰੂ ਨਹੀਂ ਅਸੀਂ ਪਿਉਂਦੇ ਜਮਾ ਵੀ ਕਿਸੇ ਨੂੰ ਦਾਰੂ ਹੈ ਹੀ ਨਹੀਂ ਆਪਣੇ ਚੱਲ ਅਸੀਂ ਤਾਂ ਕਹਿੰਦੇ ਨਾ ਹੀ ਹੋਵੇ ਅੱਗ ਲਾਉਣੇ ਇਹ ਨਹੀਂ ਨਾ ਹਟਨੇ ਕਿਤੇ ਹੋਰ ਨਾ ਕਿਸੇ ਪਾਸੇ ਚੱਕ ਲੈਣ ਬੋਤਲਾਂ ਹਾਂ ਤੂੰ ਖੜਿਆ ਘੰਟੇ ਦੇ ਇਹ ਗਿੱਟੇ ਫੜੀ ਜਾਂਦਾ ਕੀ ਕਹਿੰਦਾ ਬੈਟਬਾਲ ਖੇਡ ਕੇ ਆਈਏ ਓਏ ਭਾਈ ਮੇਰਾ ਗਿੱਟੇ ਨਹੀਂ ਕੰਮ ਕਰਦੇ ਗੋਡੇ ਨਹੀਂ ਕੰਮ ਕਰਦੇ ਖੁਦੋ ਗੁੰਡੀ ਤਰ੍ਹਾਂ ਖੇਡਦੇ ਕੱਲੇ ਬੋਲਾਂ ਮਾਦੀ ਬਸ ਇੱਕ ਦਿਨ ਪਹਿਲਾਂ ਆ ਜਾਂਦਾ ਹਾਂ ਮਾਮੀ ਇੱਕ ਦਿਨ ਪਹਿਲਾਂ ਆ ਜਿਓ ਠੀਕ ਆ ਆ ਬੈਟਬਾਲ ਖੇਡ ਕੇ ਛੱਡ ਲੈ ਓਏ ਬਹਿ ਜਾ ਯਾਰ ਅਸੀਂ 100 ਕੰਮ ਕਰ ਇੱਕੋ ਫਿਲਟਰ ਜਾਂ ਨਾ ਲਿਆਇਓ ਮੈਂ ਤੁਹਾਨੂੰ ਦੱਸਦੀ ਮੈਂ ਭੇਜ ਦੂੰ ਗੱਡੀ ਤੁਹਾਨੂੰ ਠੀਕ ਆ ਕਿ ਫਿਲਟਰ ਕਾਹਤੋਂ ਨਹੀਂ ਮਾਮੀ ਸੋਹਣੇ ਨਹੀਂ ਲੱਗਦੇ ਉਹ ਚਾਹੁੰਦੇ ਅਸੀਂ ਆਵਾਂਗੇ ਨਹੀਂ ਆਉਂਦੇ ਨਹੀਂ ਫਿਲਟਰ ਤਾਂ ਨਹੀਂ ਮਾੜਾ ਹੋਣ ਲੱਗ ਵਧੀਆ ਅਸੀਂ ਤਾਂ ਫਿਲਟਰ ਲੈ ਬੈਠੇ ਆ ਹੋਊਗੀ ਆਪਾਂ ਜ਼ਰੂਰੀ ਫਿਲਟਰ ਚ ਜਾਣਾ ਮੈਂ ਆਪੀ ਗੱਡੀ ਭੇਜ ਦੂੰ ਚੰਗਾ ਮਾਮੀ ਫਿਰ ਅਸੀਂ ਗਾਹਾਂ ਵੀ ਜਾ ਕੇ ਨਾ ਨਾ ਬਸ ਬਸ ਚਾਹ ਬਹੁਤ ਸਵਾਦ ਸੀ ਤੈਂ ਬਣਾ ਕੇ ਲੈਂਦੀ ਗੋਡ ਵਾਲੀ ਬਹੁਤ ਸਵਾਦ ਚੰਗਾ ਮਾਮੀ ਚੰਗਾ ਪੁੱਤ ਹਾਂ ਜੱਲੀ ਹੋਈ ਚੰਗਾ ਮਾਮੀ ਮਾਮੇ ਨੂੰ ਤਾਂ ਨਹੀਂ ਮਿਲਦਾ ਤੈਂ ਉਹ ਬਸ ਆ ਜਾ ਯਾਰ ਚੱਲ ਭਾਈ ਹਾਂ ਕੀ ਕਹਿਣਾ ਤੂੰ ਕੀ ਕਹਿਣਾ ਖੇਡਲਾ ਬੈਟਬਾਲ ਬਾਈ ਮੇਰੇ ਆ ਸਾਲਾ ਮੇਰੇ ਤਾਂ ਪਹਿਲੀ ਹੱਟ ਰਹੇ ਆ ਜਾ ਯਾਰ ਉਹ ਹੁਣ ਆ ਜਾਣਗੇ ਮਾਮੇ ਹੁਰੀ ਉਰੇ ਹੈ ਮਾਮੇ ਹੁਰੀ ਆ ਜਾਣਗੇ ਫਿਰ ਝਾਕੇਗਾ ਉਰੇ ਚੱਲ ਨਾਲ ਤਾਂ ਵਧੀਆ ਨਾ ਝੱਟ ਲੱਗ ਗਈ ਗੱਲ ਨਾਲ ਤਾਂ ਗੰਡੇ ਲਾਦਾ ਗੁਰੇ ਟੋਇਆ ਸਮਰ ਗਿਆ ਨਹੀਂ ਆਈ ਖਰਾਬ ਹੋਈ ਜਾਂਦਾ ਉਹ ਕੀ ਬਣਾ ਰਿਹਾ ਚਾਚਾ ਕਿਵੇਂ ਅਸ਼ਰਾ ਉਹ ਹੈਗਾ ਤਾਂ ਠੀਕ ਆ ਹੈ ਮੈਂ ਤਾਂ ਚਾਚਾ ਤੈਨੂੰ ਐਂ ਕਹਿੰਦਾ ਸੀ ਕੀ ਕਹਿੰਦਾ ਸੀ ਪਤਾ ਨਹੀਂ ਕੁਛ ਮਾੜਾ ਹੋ ਗਿਆ ਮੈਨੂੰ ਲੱਗਦਾ ਕਹਿੰਦਾ ਆਪਣੇ ਦਾ ਕੋਈ ਦੁਸ਼ਮਣੀ ਆ ਤੁਹਾਡੀ ਕੀ ਗੱਲ ਹੋ ਗਈ ਪਖਾਣੇ ਜੀ ਕੀ ਪਾਈ ਯਾਰ ਤੂੰ ਮੈਨੂੰ ਗੱਲ ਦੱਸ ਨਾ ਮੇਰੇ ਯਾਰ ਪਖਾਣੇ ਦੀ ਗੱਲ ਨਹੀਂ ਚਾਚਾ ਹੈ ਸਾਰਾ ਚਾਰ ਡੱਕਤਾ ਪਾਣੀ ਨਾਲ ਖੜ ਜਾ ਕੋਈ ਨਾ ਜਾ ਤਾਇਆ ਕਿਉਂ ਯਾਰ ਪੁੱਠੇ ਪੰਗੇ ਕਰਦਾ ਹੁੰਦਾ ਕੀ ਹੋ ਗਿਆ ਹਾਂ ਅਰੇ ਇਹਨੇ ਚੰਦ ਚਾੜਿਆ ਕੱਲ ਸਾਰਾ ਚਾਰ ਡੱਕਤਾ ਯਾਰ ਐ ਲੈ ਕੇ ਜਾਊਗਾ ਹੈ ਮੈਂ ਤੇਰੀ ਗੱਲ ਹਜੇ ਵੀ ਨਹੀਂ ਸਮਝਿਆ ਤੂੰ ਗੱਲ ਕੀ ਕਹਿਣਾਗਾ ਕੱਲ ਇਹ ਕਣਕਰ ਮਾਰਿਆ ਸੀ ਆਪਣੇ ਚਾਰ ਵਾਲੇ ਟੋਏ ਦੇ ਕੋਲ ਹਾਂ ਵਿੱਚ ਪਾਣੀ ਝਾੜਤਾ ਸਾਰਾ ਅੱਸਿਆ ਪਾਣੀ ਦਾ ਭਰਤਾ ਚਾਰ ਵਾਲਾ ਟੋਆ ਇਹਨੇ ਸੋਡੇ ਵਾਲਾ ਤੈਨੂੰ ਵੀ ਸੁਣਨੋਂ ਹਟ ਗਿਆ ਉਹ ਯਾਰ ਮੇਰਾ ਤਾਂ ਦਿਮਾਗ ਹਲਿਆ ਰੱਖਿਆ ਇਹਨੇ ਸੋਡੇ ਚਾਰ ਵਾਲੇ ਟੋਏ 'ਚ ਪਾਣੀ ਪੈ ਗਿਆ ਚਾਰ ਖਰਾਬ ਹੋ ਗਿਆ ਸਾਰਾ ਖਰਾਬ ਕਰਤਾ ਚਾਰ ਤੇਰੇ ਬਹੁਤ ਲੈਣ ਜਾਂਦਾ ਇਹ ਕੰਡਿਆਂ ਦੀ ਹੈ ਉਹ ਭਾਈ ਦੇਖ ਮੇਰੀ ਗੱਲ ਸੁਣ ਸਾਤੋਂ ਹੋ ਗਈ ਗਲਤੀ ਕਿਵੇਂ ਹੋ ਗਈ ਗਲਤੀ ਤਾਂ ਮੇਤੋਂ ਹੋਈ ਹੈਗੀ ਸਭ ਤੋਂ ਵੱਡੀ ਤੈਨੂੰ ਮੈਂ ਗੱਲ ਦੱਸਦਾ ਗੱਲ ਕੀ ਸੀ ਮੈਂ ਇਹਨੂੰ ਐਂ ਕਹਿਤਾ ਮਹਾਂ ਚਾਰ ਵਾਲੇ ਟੋਏ ਵਾਲੀ ਵੱਟ 'ਤੇ ਵਗ ਜਾ ਤੂੰ ਉੱਥੇ ਮਹਾਂ ਜਾ ਕੇ ਨੱਕਾ ਤੋੜਿਆ ਪਰਲੇ ਕਿੱਲੇ 'ਚ ਮਹਾਂ ਇਹਨੇ ਤਾਂ ਫਿਰ ਸੋਡੇ ਵਾਲੇ ਚਾਰ ਵਾਲੇ ਟੋਏ 'ਚ ਕਰਤਾ ਤੁਸੀਂ ਕਣਕ ਮਾਤੀ ਉਹ ਬਾਬਾ ਗੁਰੂ ਤੂੰ ਨਾ ਬੋਲ ਇਹਨੂੰ ਨਾ ਕਿਹਾ ਕਰੂ ਕੋਈ ਕੰਮ ਇਹ ਤਾਂ ਪੁੱਠੇ ਕੰਮ ਕਰਦਾ ਸਾਰੇ ਹੁਣ ਤੁਸੀਂ ਐਂ ਦੱਸੋ ਸਾਡਾ ਕੀ ਹੱਲ ਹੋਊਗਾ ਸਾਰਾ ਤਾਂ ਚਾਰ ਖਰਾਬ ਕਰਤਾ ਹੱਲ ਤਾਂ ਬਈ ਮੇਰੀ ਗੱਲ ਸੁਣ ਦੇਖ ਹੱਲ ਤਾਂ ਹੁਣ ਆਇਆਗਾ ਚਾਰ ਆਪਣੇ ਲੈ ਜਾ ਕਰ ਇਤਨੇ ਲੂਸਣ ਹੋ ਜੂ ਮਗਰ ਠੀਕ ਆ ਪੰਡਾਂ ਚ ਕਾ ਕੇ ਜਾਏ ਹਾਂ ਨਾਲੇ ਲੂਸਣ ਲੈ ਗਿਆ ਵਿੱਚ ਹੀ ਭਾਈ ਹੁਣ ਸੱਤ ਦਾ ਗਲਤੀ ਹੋ ਗਈ ਜੇ ਤੂੰ ਕਹੇਗਾ ਨੁਕਸਾਨ ਭਰਨ ਨੂੰ ਤਿਆਰ ਆਂਗੇ ਉਹ ਨੁਕਸਾਨ ਤਾਂ ਹੁਣ ਨਾਲੇ ਮੈਨੂੰ ਘਰੇ ਗਾਲਾਂ ਦਈਆਂ ਨੇ ਓਹੋ ਕਹਿੰਦੇ ਕੀ ਗੱਲ ਤੁਸੀਂ ਜੰਨੇ ਸੀਗੇ ਕਿ ਤੁਹਾਨੂੰ ਦੀਂਦਾ ਨਹੀਂ ਸੀ ਉਹ ਯਾਰ ਪਤਾ ਗੱਲ ਕੀ ਆ ਬਾਹਲਾ ਔਖਾ ਕਰ ਰੱਖਿਆ ਸਾਨੂੰ ਤਾਂ ਇਹਨੇ ਨਾ ਤਾਂ ਇਹ ਬੰਨਿਆ ਰਹਿੰਦਾ ਕਿਤੇ ਕੰਮ ਇਹਨੂੰ ਕੀ ਕਹਿਣਿਆ ਕਰਕੇ ਉਲਟਾ ਆਉਂਦਾਗਾ ਉਦੋਂ ਹੁਣ ਕੀ ਕਰੀਏ ਦੱਸ ਇਹਦਾ ਉਹ ਪਾਣੀ ਪਾਤਾ ਚਾਰ ਚ ਰਾਤ ਤੇ ਪਾਣੀ ਪੀਣਾ ਚੱਲ ਕੋਈ ਨਾ ਹੁਣ ਭਾਈ ਮੇਰੀ ਗੱਲ ਸੁਣ ਚਾਰ ਆਪਣਾ ਚਾਰ ਸਾਰਾ ਪਾਣੀ ਦਾ ਡੱਕਤਾ ਤੇ ਕੱਲ ਕਹੀ ਦਾ ਟੱਕ ਮਾਰ ਕੇ ਉੱਥੇ ਹਾਂ ਵੱਟਾਂ ਪਾਊਗਾ ਮੇਰਾ ਭਾਈ ਵੱਟਾਂ ਪਾ ਕੇ ਉਹਦੇ ਉੱਤੇ ਗੰਡੇ ਲਾ ਲਾਂਗੇ ਮੇਰੀ ਬਈ ਇਸ ਤਾਂ ਸੋਡੋ ਚਾਰ ਲੈ ਕੇ ਜਾਇਆ ਕਰਾਂ ਲੈ ਜਾ ਕਰੀ ਭਾਈ ਫਿਰ ਕੋਈ ਹੁਣ ਹੱਲ ਹੀ ਨਹੀਂ ਹੈਗਾ ਹੁਣ ਕੀ ਕਰਾਂਗੇ ਫਿਰ ਅਸੀਂ ਵੀ ਕੀ ਕਰੀਏ ਸਾਰਾ ਚਾਰ ਖਰਾਬ ਕਰਤਾ ਥੱਲੋਂ ਤਾਂ ਸਾਰਾ ਗਲ ਜੂਗਾ ਉਹ ਤੂੰ ਗੇੜਾ ਦੇ ਕੇ ਦੇਖ ਇਹਦੇ ਵਿੱਚ ਵੀ ਕੋਲਾ ਹੋ ਗਿਆ ਸਾਰਾ ਹੋਰ ਗੇੜੇ ਨੂੰ ਰੋੜੀ ਕੁੱਟਣਾ ਇਹ ਹਨਾ ਸਾਲਾ ਗੇੜੇ ਦਾ ਚੁੱਪ ਕਰ ਜਾ ਗੁਰੂ ਚੁੱਪ ਕਰ ਜਾ ਤੂੰ ਕਿਉਂ ਦਿਮਾਗ ਚੱਕਦਾ ਸਾਡਾ ਇਹ ਤਾਂ ਇਹ ਕਹਿੰਦਾ ਵੀ ਲੇਬਲ ਕੱਢ ਕੇ ਦੇ ਮੈਨੂੰ ਕਿਆਰੀ ਦਾ ਓਏ ਕਾ ਦੇ ਲੇਬਲ ਗੁੰਨੀਆਂ ਚ ਲਾਉਂਗਾ ਗਾਹਾਂ ਪੌਦ ਸਾਰੀ ਡੰਗਰਾਂ ਨੂੰ ਪਾਤਾ ਹੁਣ ਕਰੀਏ ਕੀ ਫਿਰ ਦੱਸ ਹੋਰ ਇਹਨੂੰ ਦੱਸ ਦੇ ਕਾਲੇ ਵਪਾਰੀ ਨੂੰ ਦੱਸ ਦੇ ਇਹ ਬਕਿਆ ਦੂਗਾ ਬੰਨ ਕੇ ਬੇਨਤੀ ਕਰਦਾ ਤੁਸੀਂ ਮੇਰੇ ਕੋਲੇ ਬੋਲਿਆ ਨਾ ਕਰੋ ਸਤਿ ਸ੍ਰੀ ਅਕਾਲ ਮੈਂ ਹੱਥ ਬੰਨੀ ਜਾਂਦਾ ਆਪ ਸਤਿ ਸ੍ਰੀ ਅਕਾਲ ਬੁਲਾਈ ਜਾਂਦਾ ਉਹ ਚੱਲ ਕੋਈ ਨਾ ਭਾਈ ਵਗ ਜਾ ਯਾਰ ਇਹਨੇ ਕਿਹੜਾ ਥੱਕਣਾ ਨਾ ਇਹਦਾ ਦਮ ਚੜਨਾ ਕਿਹਦਾ ਬੋਲੀ ਜਾਊ ਤੇਰੇ ਨਾਲ ਹੈ ਬਾਈ
ਇਹਨਾਂ ਦੇ ਬਾਜਰੇ ਚ ਸਹੇ ਰਹਿੰਦੇ ਨੇ। ਹਾਂ ਕੋਈ ਨਾ, ਤੂੰ ਸ਼ਿਕਾਰ ਖੇਡੇਂ ਕੋਈ ਨਾ, ਤੂੰ ਭਾਗ ਜਾ। ਇਹਨੂੰ ਤਾਂ ਮੈਂ ਐਂ ਦੇਖੀ, ਤੂੰ ਹੁਣ ਤੂੰ ਦੇਖ ਨਾ ਖੁਰਪਾ ਮੈਂ ਸਰੋਂ ਚ ਬਿਠਾਉਣਾ ਇਹਦੇ, ਜਦੋਂ ਗੋਡਿਆਂ ਦਾ ਖੂਨ ਖੜਾਤਾ ਉਦੋਂ ਪਤਾ ਲੱਗੂ ਇਹਨੂੰ। ਓਏ ਇਹਨੂੰ ਬੌਲੇ ਨੂੰ ਕੁਛ ਨਹੀਂ ਹੁੰਦਾ। ਸਾਕਰ ਕਹਿੰਦੀਆਂ ਦੇ ਕੇ ਆ ਜਾ ਆ ਜਾ ਆ ਜਾ, ਤੈਨੂੰ ਬਾਲ ਕੇ ਦਿੰਦਾ। ਆ ਜਾ ਆ ਜਾ ਆ ਜਾ ਆਹੋ ਆ ਜਾ। ਆਉਂਗਾ ਤੇਰੇ ਕੋਲੇ, ਤੇਰੀਆਂ ਗੱਲਾਂ ਸੁਣਨ ਸਪਾਇਸ ਲਾਉਂਗਾ। ਤੁਸੀਂ ਮੋਟਰ ਤੇ ਚਾਹ ਬਣਾਈ ਆ। ਆ ਜਾ ਯਾਰ ਆ ਜਾ ਆ ਜਾ ਆ ਜਾ, ਤੈਨੂੰ ਮੈਂ ਪਲਾਉਣਾ ਕੌਫੀ। ਆ ਜਾ ਆ ਜਾ ਮੇਰੇ ਸਾਲ ਨੇ ਲੈ ਲਏ ਨੇ ਤਾਂ ਦੁਖੀ ਕਰਤੇ ਅਸੀਂ। ਚੱਲ ਇਹ ਤਾਂ ਵਧੀਆ, ਜਿਹੜੀ ਇਹਨੇ ਮੁੰਡੇ ਨੇ ਪਹਿਲਾਂ ਗੱਲ ਦੱਸਤੀ ਆਪਾਂ ਨੂੰ, ਇਹਨਾਂ ਦੀ ਵੀ ਹੁਣ ਮੰਨਣੀ ਪਊਗੀ। ਕੱਪੜਾ ਲੀੜਾ ਵੀ ਜੇ ਨਾ ਚੱਜਦਾ ਜਾਵੇ ਨਾ ਆਵੇ, ਫਿਰ ਮੂੰਹ ਮੋਟੇ ਹੁੰਦੇ ਨੇ ਗੇ। ਸਹੀ ਗੱਲ ਹੈ ਨਾ, ਬਸ ਆਪਾਂ ਤਾਂ ਪੈਸੇ ਦੇ ਦਾਂਗੇ। ਚਲੋ ਵਧੀਆ ਭੀ, ਤੂੰ ਐਂ ਕਰ, ਖੇਤ ਤੋਂ ਨਾ ਤਾਂ ਆਪਦੇ ਚਾਚੇ ਨੂੰ ਬੁਲਾ ਲਿਆ ਤੇ ਨਾ ਆਪਦੇ ਭਾਪੀ ਨੂੰ ਬੁਲਾ ਲਿਆ। ਮੈਂ ਖੇਤ ਕਿੱਥੇ ਜਾਊਂਗਾ ਹੁਣ ਬੇ, ਬਾਗ ਜਾ ਇੱਥੇ ਬੈਠਾ ਕੀ ਕਰਦਾ, ਵਿਹਲੇ ਬੈਠਾ ਹੈ। ਪਹਿਲਾਂ ਤੜਕੇ ਦਾ ਪਤਾ ਨਹੀਂ ਕਿੱਥੇ ਨਿਕਲਿਆ ਸੀ, ਘਰੇ ਨਹੀਂ ਬੜਿਆ ਹੈਗਾ। ਨੀ ਕੱਪੜੇ ਦਾ ਬਦਲਾ ਦਿੰਦੀ, ਫਿਰ ਜਲੂਸ ਕੱਢੂ, ਬਾਹਰੇ ਜਾਊਗਾ ਇਹ। ਭਾਈ ਫਿਰਨ ਦੇ ਕੋਈ ਨਾ, ਪਿੰਡ 'ਚ ਹੀ ਹੈ, ਕਿਹੜਾ ਬਾਹਰ ਜਾਂਦਾ। ਓਏ ਪੌੜਿਆ, ਓਏ ਮਾਰੇਗਾ, ਓਏ ਰੋਕ ਲੈ ਇਹਨੂੰ। ਓਹੋ ਓਏ ਹੌਲੀ ਕਰ ਲਾ, ਕਿਹੜਾ ਸੁਣਦਾ। ਹੋਰ ਹੋਰ ਖੜ ਜਾ, ਓਏ ਉੱਤੇ ਜਾ, ਮੈਂ ਇਸ ਨਾਲ ਇਹਦਾ ਖੜਦਾ ਨੀ। ਓਏ ਖੜ ਜਾ ਭਰਾ, ਇੱਥੇ ਮੇਰਾ ਸਾਲਿਆ ਖੜ ਜਾ। ਓਏ ਤੈਨੂੰ ਓਏ ਗੱਲ ਤੋੜ ਦੇਗਾ ਮੇਰਾ ਹੌਲੀ ਕਰਦਾ ਇਹਨੂੰ ਬੌਲਿਆ। ਓਏ ਓਏ ਖੜ ਜਾ, ਓਏ ਓਏ ਗਏ, ਓਏ ਓਏ ਗਏ, ਓਏ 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 ਖੜਾ ਲਾ ਯਾਰ, ਓਏ ਮੈਨੂੰ ਡਰ ਲੱਗਦਾ ਖੜਾ ਲਾ ਕੰਜਰ ਦਿਆ ਬੌਲਿਆ। ਓਏ ਛੇਤੀ ਜਾਵਾਂਗੇ, ਛੇਤੀ ਨੀ ਕਿੱਥੋਂ ਜ਼ੋਰ ਲਾਵਾਂ। ਆ ਦੇਖ ਲੈ ਲੱਕੜਾਂ ਵਰਗਾ ਬਾਜਰਾ ਮੱਥੇ ਮਾਰਿਆ। ਨੀ ਮੈਂ ਤਾਂ ਆਖਿਆ ਸੀ ਬਸੀਨ ਚੱਕ ਲਿਆਉਂਦੇ, ਆ ਚੱਕ ਲਏ। ਲੈ ਲਾ ਜ਼ੋਰ ਮਾਣਾ ਜਾ, ਨੀ ਕੀ ਕਰਨਾ ਪਊ, ਬਿਲੇ ਤਾਂ ਲਾਉਣਾ ਪਊ ਬਈ। ਆਪ ਤਾਂ ਹੱਥ ਪੱਲਾ ਹਲਿਆਉਂਦੇ ਨੀ ਹੈਗੇ। ਹਾਏ ਨੀ, ਮੇਰਾ ਤਾਂ ਦਮ ਨਿਕਲ ਗਿਆ, ਕੀ ਕਰਾਂ ਮੈਂ ਤਾਂ ਸੱਚੀ। ਨੀ ਮੇਰੀ ਕਿਹੜਾ ਇਧਰਲੀ ਬਾਹ ਹਿਲਦੀ ਐ, ਨੀ ਕੀ ਅੱਗ ਲੱਗ ਗਈ ਇਹਨੂੰ। ਦੋ ਤਿੰਨ ਦਿਨਾਂ ਦੀ ਇਹ ਮੋਢਾ ਸੁੱਕੀ ਜਾਂਦਾ ਹੈਗਾ। ਕੁਤਰਲਾ ਕੁਤਰਲਾ, ਮੇਰਾ ਤਾਂ ਬਿਰੇ ਲੱਗੇ, ਫਿਰ ਕਹਾਂਗੇ ਭਈ ਬਰਸੀਨ ਲਿਆਇਆ ਕਰੋ, ਸੱਥ ਨਹੀਂ ਕੁਤਰੀ ਜਾਂਦੀ ਇਹ। ਨੀ ਮੈਂ ਇਹ ਕਹਿੰਦੀ ਆ, ਆ ਜਿੰਨਾ ਕੁ ਕੁਤਰਿਆ ਗਿਆ ਇਹਨੇ ਇਹੀ ਪਾ ਦੇ ਚੱਕ ਕੇ, ਬਾਕੀ ਆਪੇ ਕਰ ਲੈਣਗੇ ਆ ਕੇ। ਬੇ ਕਿੱਥੋਂ ਚੱਕ ਲਿਆ ਤੂੰ ਕਤੀੜ ਇਹ ਰੂੜੀ ਤੋਂ? ਲੈ ਦੇਖ ਲੈ, ਨੀ ਮਤਲਬ ਕੀਤੇ ਸੱਚੀ ਇਹਨਾਂ ਨੇ ਤਾਂ ਤਪਾ ਲਿਆ। ਲੈ ਲਾ ਲੈ ਜ਼ੋਰ, ਨਹੀਂ ਫਿਰ ਕੁਤਰ ਲਾਂਗੇ, ਕਿੰਨਾ ਕੁ ਕੁਤਰਿਆ ਗਿਆ। ਬਸ ਕਰਨੀ ਮੈਥੋਂ ਨੀ ਹੁੰਦਾ ਹੈਗਾ ਹੋਰ। ਚੱਲ ਫੇਰ ਕੁਤਰ ਲਾਂਗੇ, ਛੱਡ ਪਰੇ ਮਲਕੀ ਤੋਂ। ਆ ਪਾ ਦੇ ਚੱਕ ਕੇ, ਲਿਆ ਪਾਈਏ ਫਿਰ। ਲੈ ਟੋਕਰਾ ਜਾ ਲਿਆ ਕੇ ਨਾ ਤੂੰ, ਜਾਂ ਭਾਜ ਜਾ ਟੋਕਰਾ ਲਿਆ। ਹਾਏ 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 ਹਾਏ, ਓਏ ਬਈ ਭਾਜਦਾ ਵਾਲਾ ਮੋਟਰਸਾਈਕਲ ਹੈ ਨਾ ਮੇਰਾ ਸਾਲਿਆ, ਗਲ ਤੋੜ ਦੇਣਾ ਸੀ ਮੇਰਾ ਤਾਂ ਅੱਜ। ਹੈ ਕਾਹਦਾ ਆ ਗਏ ਬਸ, ਐਂ ਸਮਝ ਲੈ ਤਾਂ ਮਰ ਕੇ ਬਚਿਆ ਜਮਾ। ਮੋਟਰਸਾਈਕਲ ਲੱਗ ਗਿਆ ਚਲਾਉਣ, ਮੈਂ ਰੇੜੀ 'ਚ ਸੀਮਾ ਕਰਾਂ। ਰੇੜੀ ਦਾ ਕਿਵੇਂ ਟਾਇਰ ਲੱਗਣ ਦਿੱਤਾ ਧਰਤੀ ਤੇ, ਕਦੇ ਆਏ ਕਦੇ ਆਏ, ਬੱਖੀਆਂ ਤੋੜਤੀਆਂ ਸਾਰੀਆਂ। ਝੂਟਾ ਦਿੱਤਾ ਸੀ ਇਹਨੂੰ, ਮੈਂ ਝੂਟਾ ਦਿੱਤਾ ਸੀ ਰੇੜੀ 'ਚ। ਚੱਕ ਬੇ ਹੋਰ ਜਾ, ਜਾਂਦੀ ਕਰਤੀ ਸੀ ਮਰਨੇ ਨੇ। ਪੁੱਛ ਨਾ ਭਰਜਾਈ, ਬੁਰਾ ਹਾਲ ਕਰਤਾ ਏ ਤੈਨੇ। ਹਾਏ ਵੇ ਲਾਡੀ, ਨਾ ਉਹ ਤੇ ਟੂਹੀ ਹਿੱਲ ਗਈ ਕਿਤੇ ਤੇਰੀ। ਕਿਹੜੀ ਟੂਹੀ, ਮੈਨੂੰ ਤਾਂ ਐ ਲੱਗਦਾ ਡਿਸਕ 'ਚ ਫਾਲਟ ਪਾਤਾ ਇਹਨੇ, ਜਾਂ ਕੋਈ ਮਣਕਣਾ ਦੱਬ ਗਿਆ ਹੋਊਗਾ। ਰੁਕ ਲੈ ਮੈਂ, ਪਹਿਲਾਂ ਅਸੀਂ ਇੱਥੇ ਮੱਥਾ ਮਾਰ ਕੇ ਹਟੇ ਆ, ਇੱਥੇ ਮੱਥਾ ਮਾਰ ਕੇ। ਓਹੋ ਤੁਸੀਂ ਬੁੜੀਆਂ ਵਾਲੇ ਕੰਮ ਕਰ ਲਓ, 100 ਹੋਰ ਤਾਂ ਕਿੰਨੇ ਕਰਨ ਵਾਲੇ ਨੇ, ਇਹਦੇ ਨਾਲ ਕਦੋਂ ਲੱਗੀ ਜਾਂਦੇ ਹੋ। ਫਿਰ ਅਸੀਂ ਕੀ ਕਰਦੇ, ਡੰਗਰ ਭੁੱਖੇ ਖੜੇ ਸੀ ਹੁਣ। ਉਹ ਡੰਗਰ ਕਾਦੇ ਸੰਨੀ ਅਰਲਾਂ ਦੀਆਂ, ਚਾਰ ਦਾ ਪਿਆ ਟੋਕਰ ਇੱਕ। ਮੇਰੀ ਗੱਲ ਸੁਣ, ਆਪਣਾ ਲੱਕੜ ਕਿੱਥੇ ਆ, ਆਪਣਾ ਕੁੱਤਾ? ਖੜ ਜਾ, ਕੋਈ ਬਰਸੀਨ ਜਵੇਂ ਚੱਕ ਲਿਆ ਕਰਾ, ਲੱਕੜ ਵਰਗਾ ਬਾਜਰਾ ਮਸਾਂ ਕਰਿਆ ਢਿੱਡ ਇਕੱਠਾ ਕਰਤਾ। ਭਰਜਾਈ ਬਰਸੀਨ ਤਾਂ ਜਰਮਾਇਆ ਪਿਆ ਸੀ, ਤਾਂ ਕਰਕੇ ਮੈਂ ਥੱਬਾ ਕ ਬਾਜਰੇ ਦਾ ਵੱਢ ਲਿਆ ਸੀ। ਬਾਹ ਆ ਗਈ ਕਿਸੇ ਦੀ ਮਸ਼ੀਨ 'ਚ, ਬਾਹ ਆ ਗਈ। ਹੋਰ ਤੂੰ ਦੇ ਦੇ ਸਰ ਦੇਣਾ ਦੇ ਵਿੱਚ ਤੂੰ। ਹੈਂ,
ਇਹਦੇ ਵਿੱਚ ਸਿਰ ਦੇ ਨਾ ਰਸ ਨਿਕਲ ਜੂ ਤੇਰਾ ਵਧੀਆ ਸਿਰ ਦੁਖਣ ਲੱਗ ਗਿਆ ਆਹੋ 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 ਹਾਂ ਹਾਂ ਠੀਕ ਆ ਹਾਂ ਧੰਨਵਾਦ ਸਾਰਾ ਬਹੁਤ ਬਹੁਤ ਸਿਰ ਦੁਖਦੇ ਦੀ ਗੋਲੀ ਬਾੜਾ ਧੰਨਵਾਦ ਤੇਰਾ ਤੈਨੂੰ ਸੁਣ ਗਿਆ ਮਾੜਾ ਮੋਟਾ ਕੁਛ ਜਾ ਭਾਗ ਜਾ ਤੂੰ ਐ ਘਰ ਪਰ ਜਾਈ ਜਾ ਜਾ ਕੇ ਨਾਲ ਤਾਂ ਸਬਜ਼ੀ ਸੁਬਜੀ ਬਣਾ ਲਾ ਇਹਨੂੰ ਮੈਂ ਕਰਦਾ ਬੱਤ ਕੋਈ ਨਾ ਮੈਨੂੰ ਪਤਾ ਕਿ ਮਿਆਉ ਸਾਹਿਬ ਚ ਹੈ ਹਾਂ ਕੱਪੜੇ ਧੋਣੀ ਆ ਕੱਪੜੇ ਆਹੋ ਕੱਪੜੇ ਧੋਣੀ ਆ ਤੇਰੇ ਚੰਗਾ ਹੈਲੋ आ जा मुरे आ जा गेड़ेगा गेड़ेगा आ जा हैं अच्छा मैं फिर हां हां ठीक है इधर रुक मुक जूगा तभी पता हो यार मेरा साले मसला काम लगे कर चल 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 हां बना दू तेरे डौने दे कुकड़ियां जमा चल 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 खिच दे गेड़ी चल गेड़ी चल मैं थप्पा होर लाउणा बट के चंगा आहो हां लाइक आउणा पानी लाउणा पानी अभी पानी चोर बाला मारता मैं अभी वे पानी ले दे आओ देखनी लाडी ने कि मैं रेल बना रखी है नहीं चल कुछ नहीं होता घर लेने दे काम मसा तो कोई काम नु हाथ पाउंदा है नाले एक गल होर काम तो हुण कर लूगा फिर कहूगा मैनू कड़ा कर दो मैनू वाह कर दो मेरे ढिड दुखदा है बाबे दे भी पैसे देने सी लाडी नूं आखा सी खनी दित्ते आ खबनी नहीं दित्ते नाले उहनूं आपां कहावांगे वी फीटर रेड़ा तैयार रखे आपदा सजा के लेके चलांगे फुल फल ला के सोहणा लगू भी नानका मेल आया पता भी लगे सही गल है ना बाबे नूं कहोगे फुल पत्तियां आईयां ला के चलनी आ इतकी हां सूटां दा खर्चा आपणा उधरों तां बाजूगा आपां सोहणे सोहणे सूट लियावांगे आहो नहीं चल आपां तां पैसे ही दे दांगे ते बाकी आपां आपदे सूट खरीद लियावांगे अपनी भी ठुक बणूगी वी नानका मेल आया ले होर हुण नहीं पता तां लगे मामियां इन्नियां सोहणियां सनखियां बण के आईयां ने मम्मी मैं इहनूं भी लै के जाऊं चंगा व्याह तू उधर लेके चल नहीं मैं तो छत्तर खाएंगा ले जा उधर खड़ा हो खड़ा हो इत्थों कुत्थों कतीड़ चुल्ले ते चढ़ा रखिया गल है बौले कमले कित्थों कट्ठे होए ने लैनी मलकीते मैं लकड़ियां लियानी उधरों फिर चक लिया ना